ਹੈਲੋ एवरीवन ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅੱਜ ਦਾ ਸਾਡਾ ਟੌਪਿਕ ਹੈ ਐਲੀਮੈਂਟਸ ਆਫ ਡਿਕਰੀ ਫॉर ਐਨੀ ਐਡਜੂਡੀਕੇਸ਼ਨ ਟੂ ਬੀ ਕਾਲਡ ਡਿਕਰੀ ਦ ਫੋਲੋਇੰਗ 6 ਐਲੀਮੈਂਟਸ ਮਸਟ ਬੀ ਪ੍ਰੈਜ਼ੈਂਟ ਕਿਸੇ ਵੀ ਐਡਜੂਡੀਕੇਸ਼ਨ ਨੂੰ ਕਿਸੇ ਵੀ ਡਿਸੀਜਨ ਨੂੰ ਅਸੀਂ ਕਦੋਂ ਡਿਕਰੀ ਕਹਿ ਸਕਦੇ ਹਾਂ ਇਸ ਚੀਜ਼ ਨੂੰ ਸਮਝਣ ਲਈ ਸਾਨੂੰ 6 ਐਲੀਮੈਂਟਸ ਜਿਹੜੇ ਹੈ ਉਹ ਪੜ੍ਹਨੇ ਪੈਣਗੇ ਸਭ ਤੋਂ ਪਹਿਲਾਂ ਹੈ ਐਡਜੂਡੀਕੇਸ਼ਨ ਫਸਟ ਐਲੀਮੈਂਟ ਇਜ਼ ਐਡਜੂਡੀਕੇਸ਼ਨ ਇਟ ਸੇਜ਼ ਕਿ ਐਡਜੂਡੀਕੇਸ਼ਨ ਮੀਨਸ ਅ ਜੁਡੀਸ਼ੀਅਲ ਡਿਸੀਜਨ ਗਿਵਨ ਬਾय ਅ ਕੋਰਟ ਐਡਜੂਡੀਕੇਸ਼ਨ ਦਾ ਮਤਲਬ ਕੀ ਹੁੰਦਾ ਹੈ ਕਿ ਇੱਕ ਜੁਡੀਸ਼ੀਅਲ ਡਿਸੀਜਨ ਜਿਹੜਾ ਕਿ ਜੱਜ ਦੇ ਦੁਆਰਾ ਦਿੱਤਾ ਗਿਆ ਹੁੰਦਾ ਹੈ ਉਸ ਨੂੰ ਅਸੀਂ ਐਡਜੂਡੀਕੇਸ਼ਨ ਬੋਲਦੇ ਆ ਇਟ ਸ਼ੁੱਡ ਨਾਟ ਬੀ ਐਨ ਐਡਮਿਨਿਸਟ੍ਰੇਟਿਵ ਔਰ ਪ੍ਰੋਸੀਜਰਲ ਆਰਡਰ ਠੀਕ ਹੈ ਇਹ ਕੋਈ ਐਡਮਿਨਿਸਟ੍ਰੇਟਿਵ ਆਰਡਰ ਜਾਂ ਫਿਰ ਕੋਈ ਪ੍ਰੋਸੀਜਰਲ ਆਰਡਰ ਨਹੀਂ ਹੋਣਾ ਚਾਹੀਦਾ ਐਗਜ਼ਾਮਪਲ ਲੈਂਦੇ ਆ ਕਿ ਅਗਰ ਕੋਰਟ ਡਿਸਾਈਡ ਕਰਦਾ ਹੈ ਕਿ ਜਿਹੜਾ ਇਹ ਹੈ ਉਹ ਓਨਰ ਹੈ ਪ੍ਰਾਪਰਟੀ ਦਾ ਕੋਰਟ ਨੇ ਆਪਣਾ ਡਿਸੀਜਨ ਦਿੱਤਾ ਕਿ ਇਹ ਜਿਹੜਾ ਹੈ ਉਹ ਇਸ ਪਾਰਟਿਕੂਲਰ ਪ੍ਰਾਪਰਟੀ ਦਾ ਓਨਰ ਹੈ ਤੇ ਇਸ ਨੂੰ ਅਸੀਂ ਐਜ਼ ਐਡਜੂਡੀਕੇਸ਼ਨ ਕੰਸੀਡਰ ਕਰਾਂਗੇ ਠੀਕ ਹੈ ਬਟ ਇਫ ਕੋਰਟ ਜਿਹੜਾ ਹੈ ਇਸ ਕੇਸ ਨੂੰ ਕਿਸੇ ਦੂਜੇ ਕੇਸ ਦੇ ਕੋਲ ਟ੍ਰਾਂਸਫਰ ਕਰ ਦਿੰਦਾ ਹੈ ਇਸ ਕੇਸ ਨੂੰ ਕਿਸੇ ਦੂਜੇ ਕੋਰਟ ਨੂੰ ਟ੍ਰਾਂਸਫਰ ਕਰ ਦਿੰਦਾ ਹੈ ਤੇ ਉਸ ਨੂੰ ਅਸੀਂ ਐਡਜੂਡੀਕੇਸ਼ਨ ਕੰਸੀਡਰ ਨਹੀਂ ਕਰਾਂਗੇ ਤੇ ਇਨ ਸ਼ਾਰਟ ਇਟ ਇਜ਼ ਸੇਇੰਗ ਕਿ ਐਡਜੂਡੀਕੇਸ਼ਨ ਜਿਹੜਾ ਹੈ ਇਹ ਇੱਕ ਜੁਡੀਸ਼ੀਅਲ ਡਿਸੀਜਨ ਹੁੰਦਾ ਹੈ ਇਟ ਸ਼ੁੱਡ ਨਾਟ ਬੀ ਐਡਮਿਨਿਸਟ੍ਰੇਟਿਵ ਔਰ ਪ੍ਰੋਸੀਜਰਲ ਠੀਕ ਹੈ ਇਹਦੇ ਰਿਲੇਸ਼ਨ 'ਚ ਇੱਕ ਕੇਸ ਹੈ ਮਦਨ ਨਾਇਕ ਵਰਸਸ ਹੰਸੂ ਬਾਲਾ ਦੇਵੀ 1983 ਇਸ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਐਡਜੂਡੀਕੇਸ਼ਨ ਮਸਟ ਬੀ ਅ ਜੁਡੀਸ਼ੀਅਲ ਡਿਟਰਮੀਨੇਸ਼ਨ ਠੀਕ ਹੈ ਜਿਹੜੀ ਐਡਜੂਡੀਕੇਸ਼ਨ ਹੈ ਇਹ ਜੁਡੀਸ਼ੀਅਲ ਡਿਟਰਮੀਨੇਸ਼ਨ ਹੋਣੀ ਚਾਹੀਦੀ ਹੈ ਨਾਟ ਐਨ ਐਡਮਿਨਿਸਟ੍ਰੇਟਿਵ ਆਰਡਰਸ ਫਿਰ ਆਉਂਦਾ ਹੈ ਬਾਈ ਅ ਕੋਰਟ second element है by a court the adjudication must be made by a civil court of law ਜਿਹੜੀ adjudication ਹੈ ਇਹ ਕੋਰਟ ਦੇ ਦੁਆਰਾ ਹੀ ਦਿੱਤੀ ਗਈ ਹੋਣੀ ਚਾਹੀਦੀ ਹੈ ਠੀਕ ਹੈ decisions of tribunal authorities or arbitrators are not decree ਕੋਈ ਵੀ decision ਜਿਹੜਾ ਟ੍ਰਿਬਿਊਨਲ ਦੇ ਦੁਆਰਾ ਦਿੱਤਾ ਗਿਆ ਹੈ ਕਿਸੇ ਅਥਾਰਟੀ ਦੇ ਦੁਆਰਾ ਦਿੱਤਾ ਗਿਆ ਹੈ ਕਿਸੇ ਆਰਬਿਟਰੇਟਰ ਦੇ ਦੁਆਰਾ ਦਿੱਤਾ ਗਿਆ ਇਸ ਨੂੰ ਅਸੀਂ ਡਿਕਰੀ ਕੰਸੀਡਰ ਨਹੀਂ ਕਰਾਂਗੇ ਡਿਕਰੀ ਇਜ਼ ਆਲਵੇਜ਼ ਦ ਰਿਜ਼ਲਟ ਆਫ ਅ ਕੇਸ tried in a court established under CPC decree क्या है decree is always the result of a case decree ਹਮੇਸ਼ਾ ਉਸ ਕੇਸ ਦਾ ਰਿਜ਼ਲਟ ਹੈ ਜਿਹੜਾ ਕਿ ਇੱਕ ਕੋਰਟ ਦੇ ਵਿੱਚ ਐਸਟੈਬਲਿਸ਼ ਕਰਿਆ ਗਿਆ ਠੀਕ ਹੈ ਐਗਜ਼ਾਮਪਲ ਲੈਂਦੇ ਆ ਕਿ ਇੱਕ ਰੈਵਨਿਊ ਆਫਿਸਰ ਨੇ ਡਿਸੀਜਨ ਦਿੱਤਾ ਹੈ ਕਿਸੇ ਵੀ ਪਾਰਟਿਕੂਲਰ ਕੇਸ ਦੇ ਰਿਲੇਟਡ ਤਾਂ ਰੈਵਨਿਊ ਆਫਿਸਰ ਦੇ ਡਿਸੀਜਨ ਨੂੰ ਅਸੀਂ ਡਿਕਰੀ ਕੰਸੀਡਰ ਨਹੀਂ ਕਰਾਂਗੇ ਠੀਕ ਹੈ ਤੇ ਬਾय द ਕੋਰਟ ਮਤਲਬ ਐਡਜੂਡੀਕੇਸ਼ਨ ਮਸਟ ਬੀ ਮੇਡ ਬਾय ਅ ਸਿਵਲ ਕੋਰਟ ਇਸ ਦੇ ਰਿਲੇਸ਼ਨ 'ਚ ਇੱਕ ਕੇਸ ਲਾਅ ਹੈ ਭੁਵਨੇਸ਼ਵਰ ਪ੍ਰਸਾਦ ਵਰਸਸ ਯੂਨਾਈਟਿਡ ਕਮਰਸ਼ੀਅਲ ਬੈਂਕ ਠੀਕ ਹੈ ਇਹਦੇ 'ਚ ਕੋਰਟ ਨੇ ਕਿਹਾ ਸੀ ਕੋਰਟ ਹੈਲਡ ਦੈਟ ਅ ਡਿਕਰੀ ਕੈਨ ਓਨਲੀ ਬੀ ਪਾਸਡ ਬਾਈ ਅ ਕੋਰਟ ਕਿ ਜਿਹੜੀ ਡਿਕਰੀ ਹੈ ਉਹ ਸਿਰਫ ਕੋਰਟ ਪਾਸ ਕਰ ਸਕਦਾ ਹੈ ਨਾਟ ਬਾਈ ਐਨੀ ਅਥਾਰਟੀ ਕੋਈ ਔਰ ਅਥਾਰਟੀ ਨਹੀਂ ਪਾਸ ਕਰ ਸਕਦੀ ਡਿਕਰੀ ਹਮੇਸ਼ਾ ਕੋਰਟ ਦੇ ਦੁਆਰਾ ਹੀ ਪਾਸ ਕਰੀ ਜਾਏਗੀ ਠੀਕ ਹੈ ਫਿਰ ਥਰਡ ਐਸੈਂਸ਼ੀਅਲ ਐਲੀਮੈਂਟ ਹੈ ਅਰਾਈਜ਼ਿੰਗ ਆਊਟ ਆਫ ਅ ਸੂਟ ਹੁਣ ਇਹਦਾ ਮਤਲਬ ਕੀ ਹੈ ਇਹ ਕਹਿ ਰਿਹਾ ਕਿ ਡਿਕਰੀ ਅਰਾਈਜ਼ਸ ਓਨਲੀ ਵੈਨ ਅ ਸੂਟ ਹੈਜ਼ ਇੰਸਟੀਟਿਊਟਡ ਠੀਕ ਹੈ ਕਿ ਡਿਕਰੀ ਹਮੇਸ਼ਾ ਉਦੋਂ ਹੀ ਅਰਾਈਜ਼ ਹੋਏਗੀ ਅਗਰ ਕੋਈ ਸੂਟ ਇੰਸਟੀਟਿਊਟ ਹੋਏਗਾ ਹੁਣ ਅਸੀਂ ਪੜ੍ਹਿਆ ਸੀਗਾ ਸਟੈਪ ਬਾय ਸਟੈਪ ਪ੍ਰੋਸੀਜਰ ਕਿ ਕਿਵੇਂ ਅਸੀਂ ਇੱਕ ਕੇਸ ਜਿਹੜਾ ਹੈ ਉਹ ਫਾਈਲ ਕਰ ਸਕਦੇ ਹਾਂ ਸਭ ਤੋਂ ਪਹਿਲਾਂ ਜਿਹੜਾ ਹੈ ਸੂਟ ਫਾਈਲ ਕੀਤਾ ਜਾਂਦਾ ਹੈ ਨਾ ਤੇ ਉਸ ਤੋਂ ਬਾਅਦ ਫਿਰ ਸਮਨਸ ਇਸ਼ੂ ਕਰੇ ਜਾਂਦੇ ਆ ਕੋਰਟ ਦੇ ਦੁਆਰਾ ਤੇ ਇਸੇ ਤਰ੍ਹਾਂ ਉਹ ਕਹਿ ਰਿਹਾ ਕਿ ਅਗਰ ਸੂਟ ਹੀ ਇਨੀਸ਼ੀਏਟ ਨਹੀਂ ਹੋਏਗਾ ਸੂਟ ਹੀ ਫਾਈਲ ਨਹੀਂ ਹੋਏਗਾ ਤੇ ਡਿਕਰੀ ਕਦੇ ਵੀ ਪਾਸ ਨਹੀਂ ਹੋ ਸਕਦੀ ਠੀਕ ਹੈ ਮਤਲਬ ਡਿਕਰੀ ਕਦੇ ਅਰਾਈਜ਼ ਹੀ ਨਹੀਂ ਹੋਏਗੀ ਅਗਰ ਸੂਟ ਹੀ ਇੰਸਟੀਟਿਊਟ ਨਹੀਂ ਕੀਤਾ ਜਾਏਗਾ ਉਹ ਤੋਂ ਬਾਅਦ ਇਟਸ ਸੇਇੰਗ ਦੈਟ ਅ ਸੂਟ ਬਿਗਿਨਸ ਵਿਦ ਫਾਈਲਿੰਗ ਆਫ ਅ ਪਲੇਂਟ ਠੀਕ ਹੈ ਇਫ देयर इज नो प्लेंट देयर कैन बी नो डिक्री अगर कोई प्लेंट ही फाइल नहीं हुई होएगी तो कोई डिक्री ਹੋਏਗੀ ਹੀ ਨਹੀਂ ਠੀਕ ਹੈ ਡਿਕਰੀ ਐਗਜ਼ੈਕਟਲੀ ਹੁੰਦਾ ਕੀ ਹੈ ਡਿਕਰੀ ਇੱਕ ਐਂਡ ਰਿਜ਼ਲਟ ਹੁੰਦਾ ਹੈ ਕਿਸੇ ਵੀ ਕੇਸ ਦਾ ਠੀਕ ਹੈ ਤੇ ਐਂਡ ਰਿਜ਼ਲਟ ਕਦੋਂ ਆਏਗਾ ਜਦੋਂ ਸੂਟ ਇੰਸਟੀਟਿਊਟ ਹੋਏਗਾ ਜਦੋਂ ਪਲੇਂਟ ਫਾਈਲ ਹੋਏਗੀ ਠੀਕ ਹੈ ਬਿਨਾ ਸੂਟ ਬਿਨਾ ਪਲੇਂਟ ਤੋਂ ਡਿਕਰੀ ਆ ਹੀ ਨਹੀਂ ਸਕਦੀ ਹੁਣ ਇੱਥੇ ਲਿਖਿਆ ਹੈ ਕਿ ਆਰਡਰਸ ਮੇਡ ਔਨ ਪਟੀਸ਼ਨਸ ਲਾਈਕ ਅੰਡਰ ਸਕਸੈਸ਼ਨ ਐਕਟ ਆਰਬਿਟ੍ਰੇਸ਼ਨ ਐਕਟ ਹਿੰਦੂ ਮੈਰਿਜ ਐਕਟ ਇਹਨਾਂ ਨੂੰ ਅਸੀਂ ਡਿਕਰੀ ਕੰਸੀਡਰ ਨਹੀਂ ਕਰਾਂਗੇ ਅਨਲੈਸ ਦ ਐਕਟ ਸਪੈਸੀਫਿਕਲੀ ਸੇਜ਼ ਸੋ ठीक है इट्स सेइंग कि any order made on petition are not decree unless the act specifically says so ਇਹਦਾ ਇੱਕ ਐਗਜ਼ਾਮਪਲ ਲੈਂਦੇ ਆ ਕਿ A ਨੇ B ਦੇ ਅਗੇਂਸਟ ਇੱਕ ਪਲੇਂਟ ਫਾਈਲ ਕੀਤੀ ਹੈ ਫॉर ਰਿਕਵਰੀ ਆਫ ਮਨੀ ਅਗਰ ਕੋਰਟ ਡਿਸੀਜਨ ਦੇ ਦਿੰਦਾ ਇਸ ਕੇਸ ਦੇ ਵਿੱਚ ਕੋਰਟ ਆਪਣਾ ਡਿਸੀਜਨ ਸੁਣਾ ਦਿੰਦਾ ਇਸ ਨੂੰ ਅਸੀਂ ਡਿਕਰੀ ਕਹਾਂਗੇ ਬਟ ਇਫ
ਇਹ ਫਾਈਲਸ ਓਨਲੀ ਐਪਲੀਕੇਸ਼ਨ, ਇਹ ਸਿਰਫ ਇੱਕ ਐਪਲੀਕੇਸ਼ਨ ਫਾਈਲ ਕਰਦਾ ਹੈ, ਪਲੇਂਟ ਫਾਈਲ ਨਹੀਂ ਕਰਦਾ, ਠੀਕ ਹੈ। ਐਪਲੀਕੇਸ਼ਨ ਫॉर एग्जांपल ਅੰਡਰ ਆਰਬਿਟ੍ਰੇਸ਼ਨ ਐਕਟ ਦੇ ਅੰਡਰ ਇਸਨੇ ਕੋਈ ਐਪਲੀਕੇਸ਼ਨ ਫਾਈਲ ਕਰੀ ਹੈ ਤਾਂ ਜਿਹੜਾ ਡਿਸੀਜਨ ਹੈ ਉਸ ਨੂੰ ਅਸੀਂ ਡਿਕਰੀ ਕੰਸੀਡਰ ਨਹੀਂ ਕਰਾਂਗੇ, ਠੀਕ ਹੈ। ਇਹਦੇ ਰਿਲੇਸ਼ਨ ਚ ਇੱਕ ਕੇਸ ਹੈ ਦੈਟ ਇਜ਼ ਹੰਸਰਾਜ ਗੁਪਤਾ ਵਰਸਸ ਦੇਹਰਾਦੂਨ ਮਸੂਰੀ ਇਲੈਕਟ੍ਰਿਕ ਟ੍ਰੈਮਵੇ 1933। ਇਸ ਕੇਸ ਦੇ ਵਿੱਚ ਕੋਰਟ ਨੇ ਕਿਹਾ ਸੀ ਕਿ ਅ ਡਿਕਰੀ ਮਸਟ ਅਰਾਈਜ਼ ਆਊਟ ਆਫ ਅ ਸੂਟ ਇੰਸਟੀਟਿਊਟਡ ਬਾਈ ਅ ਪਲੇਂਟ। ਡਿਕਰੀ ਸਿਰਫ ਉਸ ਨੂੰ ਕੰਸੀਡਰ ਕਰਿਆ ਜਾਏਗਾ, ਡਿਕਰੀ ਸਿਰਫ ਉਸ ਨੂੰ ਕਿਹਾ ਜਾਏਗਾ ਜਿਹੜਾ ਕੇਸ ਅਰਾਈਜ਼ ਹੋਇਆ ਆਊਟ ਆਫ ਸੂਟ ਇੰਸਟੀਟਿਊਟਡ ਬਾਈ ਅ ਪਲੇਂਟ, ਠੀਕ ਹੈ। Next on that, determination of rights of plaintiff. The decree must determine the substantive legal rights, not mere procedural matters. Decree सिर्फ किस चीज ਨੂੰ determine करेगी, substantive legal rights ਨੂੰ determine करेगी, ना ही procedural matters ਨੂੰ, ठीक है। Rights may relate to ownership। ਹੁਣ ਜਿਹੜੀ ਆ substantive legal rights ਹੈ ਜਿਸ ਨੂੰ ਅਸੀਂ ਕਿਹਾ ਕਿ decree must determine the substantive legal rights। ਹੁਣ substantive legal rights ਕਿਹੜੀਆਂ ਹੈ? Rights may relate to ownership, possession, recovery of debate, performance of contract, etc। ਇਸਨੂੰ ਹੀ ਸਿਰਫ ਜਿਹੜਾ ਡਿਕਰੀ ਕੰਸੀਡਰ ਕਰਿਆ ਜਾਏਗਾ। ਹੁਣ ਨੈਕਸਟ ਇਟ ਸੇਜ਼ ਇਟ ਮਸਟ ਡਿਸਾਈਡ ਦ ਰਾਈਟਸ ਆਫ ਪਾਰਟੀਜ਼ ਵਿਦ ਰਿਗਾਰਡਸ ਟੂ ਦ ਮੈਟਰ ਇਨ ਕੰਟਰੋਵਰਸੀ। ਨਾਓ what does this line mean? ਇਸ ਦਾ ਮਤਲਬ ਕੀ ਹੈ? It must decide the rights of the parties। ਪਾਰਟੀਜ਼ ਦੀਆਂ ਰਾਈਟਸ ਡਿਸਾਈਡ ਕਰਨਾ with regard to the matters in controversy। ਤੇ ਇਸ ਦਾ ਮਤਲਬ ਕੀ ਹੈ? It means ਕਿ ਅਗਰ ਫॉर एग्जांपल ਕੋਰਟ ਨੇ ਡਿਸੀਜਨ ਦਿੱਤਾ ਹੈ, ਚਾਹੇ ਕੋਰਟ ਨੇ ਡਿਕਰੀ ਪਾਸ ਕਰੀ ਹੈ, ਚਾਹੇ ਕੋਈ ਜਜਮੈਂਟ ਦਿੱਤੀ ਹੈ, ਠੀਕ ਹੈ, ਇਟ ਸ਼ੁੱਡ ਬੀ ਕਲੀਅਰਲੀ ਸੈਟਲਡ ਦ ਡਿਸਪਿਊਟ ਬਿਟਵੀਨ ਦ ਪਾਰਟੀਜ਼। ਮਤਲਬ ਅਗਰ ਦੋ ਪਾਰਟੀਜ਼ ਹੈ, ਪਾਰਟੀ ਏ ਤੇ ਪਾਰਟੀ ਜਿਹੜੀ ਬੀ ਹੈ, ਠੀਕ ਹੈ, ਇਹਨਾਂ ਦੇ ਵਿੱਚ ਜਿਹੜਾ ਡਿਸਪਿਊਟ ਹੈ ਇਸ ਨੂੰ ਕਲੀਅਰਲੀ ਸੈਟਲ ਕਰਨਾ ਪਵੇਗਾ, ਠੀਕ ਹੈ, ਤੇ ਬਿਟਵੀਨ ਦ ਪਾਰਟੀਜ਼ ਇਨਵੋਲਵਡ। ਓਕੇ, ਦ ਕੋਰਟ ਮਸਟ ਸੇ who is right। ਕੋਰਟ ਨੂੰ ਦੱਸਣਾ ਪਏਗਾ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ, ਠੀਕ ਹੈ। ਐਂਡ what each party is entitled to regarding the issue they are fighting about। ਮਤਲਬ ਕਿ ਕਿਹੜੀ ਪਾਰਟੀ ਕਿਸ ਚੀਜ਼ ਦੇ ਇੰਟਾਈਟਲਡ ਹੈ, ਕਿਸ ਪਾਰਟੀ ਨੂੰ ਕੀ ਮਿਲਣਾ ਚਾਹੀਦਾ ਹੈ, ਤੇ ਮਤਲਬ ਜਿਹੜਾ ਡਿਸਪਿਊਟ ਹੈ ਉਸ ਦਾ ਫਾਈਨਲ ਡਿਸੀਜਨ ਕੋਰਟ ਨੂੰ ਦੇਣਾ ਪਏਗਾ। ਇਟ ਮਸਟ ਡਿਸਾਈਡ ਦ ਰਾਈਟਸ ਆਫ ਦ ਪਾਰਟੀਜ਼ ਦੀ ਰਾਈਟਸ ਨੂੰ ਡਿਸਾਈਡ ਕਰਨਾ ਪਏਗਾ ਵਿਦ ਰਿਗਾਰਡਸ ਟੂ ਦ ਮੈਟਰ ਇਨ ਕੰਟਰੋਵਰਸੀ। ਮਤਲਬ ਜਿਹੜੀ ਵੀ ਕੰਟਰੋਵਰਸੀ ਹੈ ਕਿਸੇ ਵੀ ਮੈਟਰ ਨੂੰ ਲੈ ਕੇ, ਉਸ ਮੈਟਰ ਤੋਂ ਰਿਲੇਟਡ ਕੋਰਟ ਨੂੰ ਜਿਹੜੀ ਹੈ ਰਾਈਟਸ ਡਿਸਾਈਡ ਕਰਨੀ ਪੈਣਗੀਆਂ। Now, secondly, it cannot be about outside or a related issue। मतलब कि it should only decide on the exact matter of the dispute brought before the court। ठीक है, ਜਿਹੜਾ ਮੈਟਰ ਕੋਰਟ ਦੇ ਸਾਹਮਣੇ ਲੈ ਕੇ ਆਏ ਹੈ, ਜਿਹੜਾ ਡਿਸਪਿਊਟ ਕੋਰਟ ਦੇ ਸਾਹਮਣੇ ਲੈ ਕੇ ਆਏ ਹੈ, ਉਸੇ ਦੇ ਉੱਤੇ ਡਿਸੀਜਨ ਆਣਾ ਚਾਹੀਦਾ ਹੈ। ਕੋਈ ਆਊਟਸਾਈਡ ਤੇ ਅਨਰੈਲੇਵੈਂਟ ਮੈਟਰ ਹੈ ਉਹਦੇ ਉੱਪਰ ਕੋਈ ਡਿਸੀਜਨ ਨਹੀਂ ਦੇਣਾ, ਠੀਕ ਹੈ। ਫॉर एग्जांपल ਕਿ ਇਹ ਹੈ ਇੱਕ ਪਰਸਨ, ਇਸਨੇ ਬੀ ਨੂੰ ਸੂ ਕੀਤਾ ਹੈ ਕਿ ਜਿਹੜੀ ਲੈਂਡ ਇਹਦੇ ਕੋਲ ਹੈ ਇਹ ਮੇਰੀ ਲੈਂਡ ਹੈ, ਠੀਕ ਹੈ। ਮਤਲਬ ਇਫ ਏ ਸੂਜ਼ ਬੀ ਕਿ ਦਿਸ ਲੈਂਡ ਬਿਲੋਂਗਸ ਟੂ ਮੀ ਨॉट ਯੂ, then court's decision must declare who has the right on the land। ठीक है, मतलब कि कोर्ट ਨੂੰ ਇਹ ਡਿਸਾਈਡ ਕਰਨਾ ਪਏਗਾ ਹੁਣ ਦੋਨਾਂ ਚੋਂ ਕਿਸ ਦੀ ਰਾਈਟ ਹੈ ਲੈਂਡ ਦੇ ਉੱਪਰ। ਦਿਸ ਇਜ਼ ਦ ਮੈਟਰ ਇਨ ਕੰਟਰੋਵਰਸੀ, ਠੀਕ ਹੈ। ਮਤਲਬ ਆ ਕੀ ਹੈ? ਮੈਟਰ ਇਨ ਕੰਟਰੋਵਰਸੀ ਹੈ। ਮੈਟਰ ਇਨ ਕੰਟਰੋਵਰਸੀ ਮਤਲਬ ਕਿ ਜਿਹੜਾ ਡਿਸਪਿਊਟ ਕੋਰਟ ਦੇ ਸਾਹਮਣੇ ਲੈ ਕੇ ਆਇਆ ਹੈ ਉਹਨੂੰ ਅਸੀਂ ਮੈਟਰ ਆਫ ਕੰਟਰੋਵਰਸੀ ਬੋਲਾਂਗੇ ਤੇ ਕੋਰਟ ਨੂੰ ਉਸ ਮੈਟਰ ਆਫ ਕੰਟਰੋਵਰਸੀ ਦੇ ਉੱਪਰ ਇੱਕ ਆਪਣਾ ਫਾਈਨਲ ਡਿਸੀਜਨ ਦੇਣਾ ਪਏਗਾ, ਠੀਕ ਹੈ। ਨੈਕਸਟ ਕਮਸ ਇੰਟਰਮਾਈਨ ਔਰ ਟੈਂਪਰਰੀ ਡਾਇਰੈਕਸ਼ਨਸ। ਜਿਹੜੀ ਇੰਟਰਮਾਈਨ ਤੇ ਟੈਂਪਰਰੀ ਡਾਇਰੈਕਸ਼ਨਸ ਹੁੰਦੀਆਂ ਲਾਈਕ adjournment or appointment of commissioners are not decrees because they do not decide rights। ਹੁਣ what does this mean? ਹੁਣ ਅਸੀਂ ਉੱਪਰ ਪੜਿਆ ਹੈ ਕਿ ਇਟ ਮਸਟ ਡਿਸਾਈਡ ਦ ਰਾਈਟਸ ਆਫ ਦ ਪਾਰਟੀਜ਼ ਵਿਦ ਰਿਗਾਰਡ ਟੂ ਦ ਮੈਟਰ ਇਨ ਕੰਟਰੋਵਰਸੀ। ਜਿਹਦਾ ਮਤਲਬ ਸੀਗਾ ਕਿ ਸਮਥਿੰਗ ਟੂ ਬੀ ਕਾਲਡ ਅ ਡਿਕਰੀ, ਠੀਕ ਹੈ। ਕਿਸੇ ਚੀਜ਼ ਨੂੰ ਡਿਕਰੀ ਕਦੋਂ ਕਿਹਾ ਜਾਏਗਾ? ਜਦੋਂ ਕੋਰਟ ਜਿਹੜਾ ਉਹਦਾ ਫਾਈਨਲ ਡਿਸੀਜਨ ਦੇ ਦੇਗਾ ਜਿਹੜਾ ਵੀ ਮੈਟਰ ਕੰਟਰੋਵਰਸੀ ਦੇ ਵਿੱਚ ਹੋਏਗਾ। ਸਿਮਿਲਰਲੀ ਇੰਟਰਮਾਈਨ ਔਰ ਟੈਂਪਰਰੀ ਡਾਇਰੈਕਸ਼ਨਸ ਦਾ ਮਤਲਬ ਕੀ ਹੈ? ਇੰਟਰਮਾਈਨ ਔਰ ਟੈਂਪਰਰੀ ਡਾਇਰੈਕਸ਼ਨਸ ਜਿਹੜੀਆਂ ਹੈ ਆਰ ਨਾਟ ਡਿਕਰੀ, ਠੀਕ ਹੈ। ਇਹਨਾਂ ਨੂੰ ਅਸੀਂ ਡਿਕਰੀ ਕੰਸੀਡਰ ਨਹੀਂ ਕਰਾਂਗੇ। ਕਿਉਂ ਨਹੀਂ ਕਰਾਂਗੇ? ਬਿਕੋਜ਼ ਦੇ ਓਨਲੀ ਗਿਵ ਅ ਸ਼ਾਰਟ ਟਰਮ ਅਰੇਂਜਮੈਂਟਸ, ਠੀਕ ਹੈ। ਇਹ ਸਿਰਫ ਸ਼ਾਰਟ ਟਰਮ ਅਰੇਂਜਮੈਂਟਸ ਦਿੰਦੀਆਂ, ਜਿੱਦਾਂ ਕਿ ਕਿਸੇ ਚੀਜ਼ ਦੇ ਉੱਪਰ ਸਟੇ ਲਗਾ ਦੇਣਾ, ਟੈਂਪਰਰੀ ਇੰਜੰਕਸ਼ਨ ਕਰ ਦੇਣਾ। ਤੇ ਇੰਟਰਮਾਈਨ ਤੇ ਟੈਂਪਰਰੀ ਡਿਸੀਜਨਸ ਜਿਹੜੇ ਹੁੰਦੇ ਆ ਇਹਨਾਂ ਨੂੰ ਅਸੀਂ ਡਿਕਰੀ ਕੰਸੀਡਰ ਨਹੀਂ ਕਰਾਂਗੇ ਕਿਉਂਕਿ ਇਹ ਸ਼ਾਰਟ ਟਰਮ ਅਰੇਂਜਮੈਂਟਸ ਹੁੰਦੀਆਂ। ਆ ਜਿਹੜੇ ਆਰਡਰਸ ਹੁੰਦੇ ਆ ਇਹਨਾਂ ਦਾ ਕੋਈ ਫਾਈਨਲ ਡਿਸੀਜਨ ਨਹੀਂ ਹੁੰਦਾ, ਠੀਕ ਹੈ। ਇਨ ਆਰਡਰਸ ਦੇ ਵਿੱਚ ਜਿਹੜਾ ਰਾਈਟਸ ਹੈ ਪਾਰਟੀਜ਼ ਦਾ ਉਹ ਡਿਸਾਈਡ ਨਹੀਂ ਹੋਇਆ ਹੁੰਦਾ। ਕੌਣ ਸਹੀ ਹੈ ਕੌਣ ਗਲਤ ਹੈ ਇਹ ਡਿਸਾਈਡ ਨਹੀਂ ਹੋਇਆ ਹੁੰਦਾ। ਦੇ ਮਸਟ ਮੈਨੇਜ ਦ ਸਿਚੁਏਸ਼ਨ ਅੰਟਿਲ ਦ ਕੇਸ ਇਜ਼ ਫੁਲੀ ਹਰਡ।
ਮਤਲਬ ਜਿਹੜੀ ਡਾਇਰੈਕਸ਼ਨਸ ਹੁੰਦੀਆਂ ਟੈਂਪਰੇਰੀ ਡਾਇਰੈਕਸ਼ਨਸ ਤੇ ਇੰਟਰਮਾਈਂਡ ਡਾਇਰੈਕਸ਼ਨ, ਇਹ ਸਿਰਫ ਸਿਚੁਏਸ਼ਨ ਨੂੰ ਮੈਨੇਜ ਕਰਦੀਆਂ ਜਦੋਂ ਤੱਕ ਕੇਸ ਖਤਮ ਨਹੀਂ ਹੁੰਦਾ, ਠੀਕ ਹੈ। ਫॉर एग्जाम्पल कोर्ट सेज ए इज द ऑनर ऑफ द लैंड, ठीक है। कोर्ट जड़ा है डिक्लेयर कर दिंदा है कि ए जड़ा है ओ लैंड दा ऑनर है ते बी मस्ट हैंड ओवर पोजेशन, ते इस नु असी क्या कहांगे, दिस इज अ डिक्री। But if court says कि neither A nor B should build on the land until the case is declared, मतलब A और B लैंड ਦੇ ਉੱਪਰ ਕੁਝ ਵੀ ਬਿਲਟ ਨਹੀਂ ਕਰ ਸਕਦੇ ਜਦੋਂ ਤੱਕ ਕੇਸ ਦਾ ਡਿਸੀਜਨ ਨਹੀਂ ਆਏਗਾ, ਤੇ ਇਹ ਜਿਹੜੀ ਹੈ ਇਸ ਨੂੰ ਅਸੀਂ ਡਿਕਰੀ ਕੰਸੀਡਰ ਨਹੀਂ ਕਰਾਂਗੇ ਕਿਉਂਕਿ ਦਿਸ ਇਜ਼ ਜਸਟ ਐਨ ਇੰਟਰਮਾਈਨ ਆਰਡਰ, ਠੀਕ ਹੈ। ਆਹ ਸਿਰਫ ਇੰਟਰਮਾਈਨ ਆਰਡਰ ਹੈ, ਰਾਈਟਸ ਜਿਹੜੀਆਂ ਹੈ ਸਟਿਲ ਦੇ ਆਰ ਪੈਂਡਿੰਗ टू बी डिसाइड, ठीक है। तो इन शॉर्ट इट मीनस कि डिक्री जिहड़ा है वो फाइनल डिसीजन ऑफ राइट हुंदा है, वेयर इज इंटरमाइंड डायरैक्शंस क्या हुंदियां, इंटरमाइंड डायरैक्शंस हुंदियां टैंपररी ऑर्डर नॉट अ डिक्री, ठीक है। ये सिर्फ टैंपररी ऑर्डर हुंदियां, डिक्री नहीं हुंदियां। इस दे रिलेशन दे विच एक केस है दीप चंद वर्सेस लैंड एक्विजिशन ऑफिसर 1994। इहदे च कोर्ट ने कहा सी दैट अ डिक्री मस्ट डिसाइड राइट्स ऑफ द पार्टीज, डिक्री नूं ਉਦੋਂ ਹੀ ਕਿਸੇ ਚੀਜ਼ ਨੂੰ ਡਿਕਰੀ ਕਿਹਾ ਜਾਏਗਾ ਜਦੋਂ ਉਹ ਕਿਸੇ ਪਾਰਟੀ ਦੀ ਰਾਈਟਸ ਨੂੰ ਡਿਸਾਈਡ ਕਰੇਗੀ ਕੰਕਲੂਸਿਵਲੀ ਈਵਨ ਇਫ ਐਕਸਪ੍ਰੈਸਡ ਰੋਂਗਲੀ, ठीक है। Then next come conclusive nature. It says the decision must be final and conclusive as far as the court passing it is concerned. It cannot be provisional or dependent on future conditions. Even though it may be challenged in appeal at the trial courts level, it is final. If some rights are left undecided, it is not a decree. It says that the decision must be final and conclusive as far as the court passing it is concerned. ਇਸ ਦਾ ਮਤਲਬ ਹੈ ਕਿ ਜਿਹੜਾ ਕੋਰਟ ਹੈ ਉਹਦਾ ਡਿਸੀਜਨ ਫਾਈਨਲ ਹੋਣਾ ਚਾਹੀਦਾ ਹੈ ਕਿਸੇ ਵੀ ਮੈਟਰ ਜਾਂ ਕਿਸੇ ਵੀ ਡਿਸਪਿਊਟ ਦੇ ਰਿਲੇਟਡ, ਉਹ ਕੋਰਟ ਦਾ ਜਿਹੜਾ ਡਿਸੀਜਨ ਹੈ ਉਹ ਫਾਈਨਲ ਤੇ ਕਨਕਲੂਸਿਵ ਹੋਣਾ ਚਾਹੀਦਾ ਹੈ, ਠੀਕ ਹੈ। इट मीनस दैट कि इफ कोर्ट गिव्स अ डिक्री, जे अगर कोर्ट कोई डिक्री पास करता है वो फाइनल वर्ड्स दे विच होनी चाहिदी है, ठीक है। डिक्री जिहड़ी है ओपन या डाउटफुल या टैंपररी नहीं छड्डी जा सकती, मतलब कि कोर्ट जिहड़ा है किसी भी केस के डिसीजन नूं डाउटफुल वे च नहीं छड्ड सकदा। सैकेंडली, इवन इफ एन अपील कैन बी फाइल्ड लेटर, ठीक है, द डिसीजन ऑफ दैट कोर्ट इज स्टिल कंप्लीट एंड फाइनल एज इट्स ओन लेवल। मतलब भावें अगर इस केस के उपर दोबारा अपील फाइल करी जा सकती है, बट जिस कोर्ट दे विच एट प्रेजेंट यह केस चल रहा है उहदा फाइनल डिसीजन आना जरूरी है उस दे लैवल ते, ठीक है। फॉर एग्जाम्पल कि अगर किसी कोर्ट दे विच ट्रायल चल रहा है, ठीक है, तो कोर्ट डिक्लेयर करता है कि ये जिहड़ा है ही इज द ऑनर ऑफ द प्रॉपर्टी, ठीक है। आ जिहड़ी है आ फाइनल द कंक्लूसिव है फॉर द कोर्ट, ठीक है। आ डिसीजन जिहड़ा है कोर्ट का फाइनल ते कंक्लूसिव है, इसनूं असीं डिक्री कंसीडर करांगे। बट इफ कोर्ट सेज वी विल डिसाइड ऑनरशिप लेटर, फॉर नाउ नो वन शुड सेल द लैंड, ठीक है। कोर्ट ने कहता कि इसकी ऑनरशिप कि इस लैंड का ऑनर कौन है ये असीं बाद च डिसाइड करांगे, ते उदों तक कोई भी इस लैंड नूं सैल नहीं कर सकता, ते आ क्या है, इसनूं असीं डिक्री कंसीडर नहीं करांगे, इसनूं असीं फाइनल और कंक्लूसिव नहीं कंसीडर करांगे, ये सिर्फ और इंटरमाइन ऑर्डर है, ठीक है। इन शॉर्ट आप कह सकते हैं कि अ डिक्री मस्ट बी फाइनल सैटलमेंट ऑफ राइट्स, ठीक है। जी डिक्री है वो फाइनल सैटलमेंट होनी चाहिए राइट्स दियाँ, नॉट जस्ट अ टैंपररी इन अरेंजमेंट्स। नेक्स्ट इट सेज कि इट कैन नॉट बी प्रोविजनल और डिपेंडेंट ऑन फ्यूचर कंडीशंस। इसका मतलब यही है कि कोर्ट हैज़ गिवन इट्स कंप्लीट डिसीजन ऑन द डिस्प्यूट, मतलब कि कोर्ट का फाइनल ते क्लीयर डिसीजन आना चाहिए किसी भी डिस्प्यूट के उपर, यह प्रोविजनल नहीं होना चाहिए, तो इट या फिर डिपेंडेंट नहीं होना चाहिए फ्यूचर कंडीशंस के उपर। जिद्दां असीं उपर एक एग्जाम्पल लिता सी, सैकेंड एग्जाम्पल जिहदे च कोर्ट ने कहा सी कि ऑनरशिप असीं बाद च फ्यूचर से डिसाइड करांगे, तो इदा यह प्रोविजनल या डिपेंडेंट ऑन फ्यूचर इवेंट्स नहीं होना चाहिए डिसीजन, ठीक है। दैन नैक्सट इट सेज कि even though it may be challenged in appeal at the trial courts level, it is final। हुण इसदा मतलब है कि even if the decree can be challenged in appeal, ठीक है, चाहे अपन इस डिक्री नूं जिहड़ा एक कोर्ट के द्वारा डिसीजन दिता गया है, बेशक असीं इसनूं अगे हायर कोर्ट दे विच इहदी अपील फाइल कर सकते हैं, बट स्टिल एट द ट्रायल कोर्ट्स लेवल, जिस कोर्ट दे विच ट्रायल चल रहा है उस लैवल ते यह फाइनल होना चाहिए है, ठीक है। फॉर एग्जाम्पल ट्रायल कोर्ट कहता है कि ए इज़ द ऑनर ऑफ द प्रॉपर्टी, ठीक है,
ए ਜਿਹੜਾ ਹੈ ਇਸ ਪਾਰਟਿਕੂਲਰ ਪ੍ਰੋਪਰਟੀ ਦਾ ਓਨਰ ਹੈ, ਇਹ क्या है, ਇਹ ਡਿਕਰੀ ਹੈ, ਠੀਕ ਹੈ। ਬੀ ਮੇ ਅਪੀਲ ਬਟ ਫॉर द ट्रायल कोर्ट इट्स जॉब इज फिनिश्ड। ਹੁਣ ट्रायल कोर्ट ਨੇ ਆਪਣਾ ਡਿਸੀਜਨ ਦੇਤਾ ਕਿ ਇਹ ਜਿਹੜਾ ਹੈ ਓਨਰ ਹੈ ਇਸ ਪਾਰਟਿਕੂਲਰ ਪ੍ਰੋਪਰਟੀ ਦਾ, ਲੇਕਿਨ ਬੀ ਨੂੰ ਇਹ ਡਿਸੀਜਨ ਪਸੰਦ ਨਹੀਂ ਆਇਆ ਤੇ ਬੀ ਇਸ ਨੂੰ ਅਪੀਲ ਫਾਈਲ ਕਰ ਸਕਦਾ ਹੈ, ਠੀਕ ਹੈ। ਬਟ ਐਟ ਪ੍ਰੈਜ਼ੈਂਟ ਜਿਸ ਕੋਰਟ ਦੇ ਵਿੱਚ, ਜਿਸ ਟ੍ਰਾਇਲ ਕੋਰਟ ਦੇ ਵਿੱਚ ਇਹ ਡਿਸੀਜਨ ਲਿੱਤਾ ਗਿਆ, ਉਹਦੇ ਲਈ ਇਹ ਕੇਸ ਕਲੋਜ਼ਡ ਹੈ, ਉਹਨਾਂ ਦਾ ਫਾਈਨਲ ਡਿਸੀਜਨ ਆ ਗਿਆ, ਉਹਨਾਂ ਦੀ now their job is finished. Third, it says ki if the court leaves some rights undecided then it is not a decree। अगर कोर्ट कोई rights ਨੂੰ undecided ਛੱਡ ਦਿੰਦਾ ਹੈ ਤੇ ਇਸ ਨੂੰ ਅਸੀਂ decree consider ਨਹੀਂ ਕਰਾਂਗੇ। For example, court decides ownership of the house but says we will decide about the rent later। ਠੀਕ ਹੈ, ਇੱਕ ਪਾਰਟਿਕੂਲਰ ਹਾਊਸ ਹੈ, ਇਸ ਦੀ ਓਨਰਸ਼ਿਪ ਕੋਰਟ ਡਿਸਾਈਡ ਕਰ ਦਿੰਦਾ ਹੈ ਕਿ ਜਿਹੜਾ ਇਹ ਹੈ ਉਹ ਇਸ ਪਾਰਟਿਕੂਲਰ ਹਾਊਸ ਦਾ ਓਨਰ ਹੈ, ਲੇਕਿਨ we will decide about the rent later। ਉਹ ਇਹ ਵੀ ਕਹਿ ਦਿੰਦਾ ਹੈ ਕਿ ਰੈਂਟ ਦੇ ਰਿਲੇਸ਼ਨ ਦੇ ਵਿੱਚ ਜਿਹੜਾ ਵੀ ਡਿਸੀਜਨ ਹੈ ਉਹ ਅਸੀਂ ਬਾਅਦ ਚ ਲਵਾਂਗੇ ਕਿ ਕੌਣ ਰੈਂਟ ਲਏਗਾ ਇਸ ਹਾਊਸ ਦਾ, ਠੀਕ ਹੈ। ਸਿੰਸ ਨਾਟ ਆਲ ਰਾਈਟਸ ਆਰ ਡਿਸਾਈਡਡ, ਸਾਰੀ ਰਾਈਟਸ ਡਿਸਾਈਡ ਨਹੀਂ ਹੋਈਆਂ, ਇਸ ਕਰਕੇ ਇਹ ਇੱਕ ਕੰਪਲੀਟ ਤੇ ਫਾਈਨਲ ਡਿਕਰੀ ਨਹੀਂ ਹੈ। ਇਨ ਸ਼ਾਰਟ, ਡਿਕਰੀ ਜਿਹੜੀ ਹੁੰਦੀ ਹੈ ਉਹ ਇੱਕ ਫਾਈਨਲ ਕੰਪਲੀਟ ਕਨਕਲੂਸਿਵ ਡਿਸੀਜਨ ਹੁੰਦਾ ਹੈ ਔਨ ਦ ਰਾਈਟਸ ਇਨ ਡਿਸਪਿਊਟ, ਠੀਕ ਹੈ। ਕੰਪਲੀਟ ਫਾਈਨਲ ਤੇ ਕਨਕਲੂਸਿਵ ਡਿਸੀਜਨ ਹੁੰਦਾ ਹੈ ਰਾਈਟਸ ਦੇ ਰਿਲੇਸ਼ਨ ਦੇ ਵਿੱਚ। ਵੇਅਰ ਐਜ਼ ਕਿਹੜੀ ਚੀਜ਼ ਡਿਕਰੀ ਨਹੀਂ ਹੁੰਦੀ, ਸਮਥਿੰਗ ਪ੍ਰੋਵੀਜ਼ਨਲ, ਟੈਂਪਰਰੀ, ਕੰਡੀਸ਼ਨਲ ਔਰ ਇਨਕੰਪਲੀਟ। ਕੋਈ ਵੀ ਚੀਜ਼ ਜਿਹੜੀ ਪ੍ਰੋਵੀਜ਼ਨਲ ਹੈ, ਟੈਂਪਰਰੀ ਹੈ, ਕੰਡੀਸ਼ਨਲ ਹੈ ਜਾਂ ਇਨਕੰਪਲੀਟ ਹੈ, ਉਸ ਨੂੰ ਅਸੀਂ ਡਿਕਰੀ ਕੰਸਿਡਰ ਨਹੀਂ ਕਰਾਂਗੇ। For example, a court decides A is the owner of the property, that is conclusive at the that stage, ठीक है, जिदा मैं पहला ਤੁਹਾਨੂੰ ਦੱਸਿਆ। A court only says ownership will be decided later, court ਕਹਿ ਦਿੰਦਾ ownership ਬਾਅਦ ਚ decide ਹੋਏਗੀ, ਆ ਡਿਕਰੀ ਨਹੀਂ ਹੈ, ਠੀਕ ਹੈ। ਇਸ ਦੇ ਰਿਲੇਸ਼ਨ ਦੇ ਵਿੱਚ ਇੱਕ ਕੇਸ ਹੈ ਰਮੇਸ਼ ਚੰਦਰ ਵਰਸਸ ਸ਼ਿਵ ਲਾਲ 1963 ਦਾ ਕੇਸ ਹੈ। कोर्ट held that decree must be conclusively determination of rights, मतलब ਜਿਹੜੀ राइट्स है वो conclusively determine होनी चाहिए कोर्ट के द्वारा, फाइनल डिसीजन आना चाहिए, ठीक है। then comes formal expression, the decision must be formally drawn up in the written, signed and sealed by the judge। Oral pronouncement in open court is not enough, it must be expressed in formal decree document। This ensures clarity, enforceability and authenticity, ठीक है। तो फॉर्मल एक्सप्रैशन का मतलब की है, ये कह रहा है कि डिसीजन जिहड़ा है फॉर्मली डिक्लेयर होना चाहिए, मतलब ये नहीं है कि जज सिर्फ ओरली प्रोनाउंस कर देगा कोर्ट दे विच कि ये पर्टिकुलर लैंड इस पर्टिकुलर बंदे नूं मिलदी है ते ऑनर ये बंदा है इस लैंड का, ठीक है। मतलब दो फार्मर्स हैं, उन्हां दे विच डिस्प्यूट है ए और बी, कोर्ट डिसाइड करता है कि ए जिहड़ा है वो लैंड का ओनर है, बी जिहड़ा है उसनूं पोजैशन ए नूं ट्रांसफर करनी है, ठीक है। कोर्ट ने ओरली डिसाइड करता, ओरली प्रोनाउंस करता डिसीजन, ते इह इट मस्ट बी एक्सप्रैसड इन अ फॉर्मल डिक्री डॉक्यूमेंट। इसनूं फॉर्मल डिक्री डॉक्यूमेंट दे विच एक्सप्रैस करना जरूरी है, यह फॉर्मली ड्रॉन अप होना जरूरी है, रिटन दे विच होना जरूरी है, कोर्ट दे साइन होने जरूरी है, ते सील्ड बाय द जज होना जरूरी है। क्यों जरूरी है? ताकि क्लैरिटी होवे, इनफोर्सेबिलिटी होवे ते एथेंटिसिटी होवे, ठीक है। मतलब कि अगे जाके कोई डिस्प्यूट ना होवे, इस करके इसनूं रिटन दे विच डिसीजन आना फ्रॉम कोर्ट बहुत ज़्यादा जरूरी है, ठीक है। For example, if a judge orally says A has won, that only is not a decree। ਇਹ ਸਿਰਫ ਡਿਕਰੀ ਨਹੀਂ ਹੈ until ਇਹ written ਤੇ signed ਹੋਵੇ, ਠੀਕ ਹੈ। ਅਸੀਂ ਪਿਛਲੇ ਲੈਕਚਰਸ ਦੇ ਵਿੱਚ ਵੀ ਕੀਤਾ ਸੀ, ਜਿਹੜਾ orally ਡਿਸੀਜਨ ਜੱਜ ਦਿੰਦਾ ਹੈ ਉਸ ਨੂੰ ਜਜਮੈਂਟ ਕਿਹਾ ਜਾਂਦਾ ਹੈ, ਵੇਅਰ ਐਜ਼ ਜਦੋਂ ਉਹ ਰਿਟਨ ਦੇ ਵਿੱਚ ਆ ਜਾਂਦੀ ਹੈ, ਸਾਈਨਡ ਹੋ ਜਾਂਦੀ ਹੈ, ਉਸ ਨੂੰ ਡਿਕਰੀ ਕਿਹਾ ਜਾਂਦਾ ਹੈ। ਇਸ ਦੇ ਰਿਲੇਸ਼ਨ ਦੇ ਵਿੱਚ ਇੱਕ ਕੇਸ ਹੈ ਪ੍ਰੇਮਲਤਾ ਵਰਸਸ ਲਕਸ਼ਮਣ ਪ੍ਰਸਾਦ 1970। ਇਸ ਕੇਸ ਦੇ ਵਿੱਚ ਕੋਰਟ ਨੇ ਕਿਹਾ ਸੀ ਕਿ that a decree must be drawn up formally। ਡਿਕਰੀ ਜਿਹੜੀ ਹੈ ਫਾਰਮਲੀ ਡਿਕਲੇਅਰ ਹੋਣੀ ਚਾਹੀਦੀ ਹੈ in accordance with law, ਠੀਕ ਹੈ। ਸਿਰਫ orally decision ਦੇ ਕੇ ਕੇਸ ਜਿਹੜਾ ਹੈ ਉਹ ਡਿਸਾਈਡ ਨਹੀਂ ਹੋਏਗਾ, ਫਾਰਮਲ ਡਿਕਰੀ ਆਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਇਸ ਪੂਰੇ ਦੇ ਰਿਲੇਸ਼ਨ ਦੇ ਵਿੱਚ there are two illusions। For example, if A sues B for ownership of land and the court decides A is the owner, ठीक है। A ने केस किया B ਦੇ ਉੱਪਰ ਤੇ ਕੋਰਟ ਨੇ ਡਿਸਾਈਡ ਕੀਤਾ ਕਿ ਇਹ ਜਿਹੜੀ ਪਾਰਟਿਕੂਲਰ ਲੈਂਡ ਹੈ ਇਸ ਦਾ ਓਨਰ A ਹੈ, ਇਹ ਡਿਕਰੀ ਹੈ। ਹੁਣ ਇਹ ਡਿਕਰੀ ਕਿਉਂ ਕੰਸੀਡਰ ਹੋਏਗੀ? ਕਿਉਂਕਿ ਇਹਦੇ ਵਿੱਚ ਫਾਈਨਲ ਡਿਸੀਜਨ ਆ ਗਿਆ, कोई भी डिसीजन पेंडिंग नहीं है, राइट्स ਜਿਹੜੀਆਂ ਹੈ ਉਹ डिसाइड हो चुकी हैं। बट if A files a case but does not appear and the court dismiss the case,
ਏ ਨੇ ਕੇਸ ਤਾਂ ਫਾਈਲ ਕਰਤਾ, ਲੇਕਿਨ ਹੀਅਰਿੰਗ ਦੇ ਦਿਨ, ਜਿਸ ਦਿਨ ਕੋਰਟ ਦੀ ਹੀਅਰਿੰਗ ਸੀ, ਉਸ ਦਿਨ ਏ ਜਿਹੜਾ ਹੈ ਕੋਰਟ ਦੇ ਵਿੱਚ ਹੀ ਅਪੀਅਰ ਨਹੀਂ ਹੋਇਆ, ਤੇ ਕੋਰਟ ਜਿਹੜਾ ਹੈ ਉਸ ਕੇਸ ਨੂੰ ਡਿਸਮਿਸ ਕਰ ਦੇਗਾ। ਹੁਣ ਇਸ ਨੂੰ ਅਸੀਂ ਡਿਕਰੀ ਕੰਸੀਡਰ ਨਹੀਂ ਕਰਾਂਗੇ, ਕਿਉਂਕਿ ਜਿਹੜੀ ਰਾਈਟਸ ਹੈ ਉਹ ਇਹਦੇ ਵਿੱਚ ਡਿਸਾਈਡ ਹੋਈਆਂ ਹੀ ਨਹੀਂ। ਜਿਹੜਾ ਕੇਸ ਹੈ ਉਹ ਖਤਮ ਐਬਸੈਂਟ ਬੇਸਿਸ ਤੇ ਹੋਇਆ ਹੈ, ਨਾ ਕਿ ਫਾਈਨਲ ਡਿਸੀਜਨ ਇਸ ਦਾ ਆਇਆ ਹੈ। ਸੋ ਦਿਸ ਵਾਜ਼ ਆਲ ਅਬਾਊਟ ਦ ਐਲੀਮੈਂਟਸ ਆਫ ਡਿਕਰੀ। In elements of decree, we had learned adjudication. Then we had read about a court, by a court कि ਜਿਹੜਾ decision है it should be always by a court, ਤੇ ਕੋਈ authorities ਦਾ ਜਾਂ tribunals ਦਾ decision ਅਸੀਂ ਉਸਨੂੰ as a decree consider ਨਹੀਂ ਕਰਾਂਗੇ। arising out of a suit, ਜਿਹੜੀ decree ਹੈ ਉਹ ਉਦੋਂ ਹੀ arise ਹੋਏਗੀ ਜਦੋਂ ਕੋਈ suit file ਹੋਏਗਾ, ਤੇ ਜਿਹੜਾ suit ਹੈ ਉਹ ਹਮੇਸ਼ਾ ਇੱਕ plaint ਦੇ ਨਾਲ ਬਿਗਿਨ ਹੁੰਦਾ ਹੈ। ਠੀਕ ਹੈ, ਨੈਕਸਟ ਕਮਸ ਡਿਟਰਮੀਨੇਸ਼ਨ ਆਫ ਰਾਈਟਸ ਆਫ ਪਾਰਟੀਜ਼। ਠੀਕ ਹੈ, ਰਾਈਟਸ ਆਫ ਪਾਰਟੀਜ਼ ਨੂੰ ਡਿਟਰਮਾਈਨ ਕਰਨਾ, ਤੇ ਉਸ ਤੋਂ ਬਾਅਦ ਕਨਕਲੂਸਿਵ ਨੇਚਰ ਦਾ ਹੋਣਾ ਚਾਹੀਦਾ, ਜਿਹਦੇ ਵਿੱਚ ਮੀਨਸ ਕਿ ਜਿਹੜਾ ਡਿਸੀਜਨ ਹੈ ਉਹ ਫਾਈਨਲ ਤੇ ਕਨਕਲੂਸਿਵ ਹੋਣਾ ਚਾਹੀਦਾ ਕੋਰਟ ਦਾ, ਕੋਈ ਵੀ ਫਿਊਚਰ ਕੰਡੀਸ਼ਨਸ ਦੇ ਉੱਪਰ ਡਿਪੈਂਡ ਨਹੀਂ ਹੋਣਾ ਚਾਹੀਦਾ। ਦੈਨ ਇਟ ਵਾਸ ਫਾਰਮਲ ਐਕਸਪ੍ਰੈਸ਼ਨ। ਠੀਕ ਹੈ, ਜਿਹੜਾ ਡਿਸੀਜਨ ਹੈ ਉਹ ਰਿਟਨ ਦੇ ਵਿੱਚ ਹੋਣਾ ਚਾਹੀਦਾ, ਓਰਲ ਤੇ ਪ੍ਰੋਨਾਊਂਸਡ ਨਹੀਂ ਹੋਣਾ ਚਾਹੀਦਾ, ਰਿਟਨ ਦੇ ਵਿੱਚ ਹੋਣਾ ਚਾਹੀਦਾ, ਤਾਂ ਕਿ ਜਿਹੜੀ ਕਲੈਰਿਟੀ ਹੈ, ਇਨਫੋਰਸੇਬਿਲਿਟੀ ਹੈ ਤੇ ਅਥੈਂਟੀਕੇਸ਼ਨ ਹੈ ਉਹ ਬਣੀ ਰਹੇ। ਸੋ this was all about elements of decree। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਅਗਰ ਤੁਹਾਨੂੰ ਕੋਈ ਵੀ ਡਾਊਟ ਹੈ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ, ਐਂਡ ਇਫ ਯੂ ਵਾਂਟ ਨੋਟਸ ਫॉर योर ਸਮੈਸਟਰ ਐਗਜ਼ਾਮਸ ਤੇ ਤੁਸੀਂ ਉਹ ਵੀ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਨਾਓ ਲੈਟਸ ਮੀਟ ਵਿਦ ਦ ਨੈਕਸਟ ਟੌਪਿਕ, ਟਾਈਪਸ ਆਫ ਡਿਕਰੀ। Till then, take care. Bye bye.